ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬ ਪੁਲਿਸ ਦੇ ਵਿੱਚ 10,000 ਨਵੀਆਂ ਪੋਸਟਾਂ ਬਹੁਤ ਛੇਤੀ ਆਉਣ ਜਾ ਰਹੀਆਂ ਏ। ਇਹ ਐਲਾਨ ਭਗਵੰਤ ਮਾਨ ਸਾਹਿਬ ਨੇ ਕੀਤਾ ਹੋਇਆ, ਪਹਿਲਾਂ ਇੱਕ ਵਾਰ ਫਿਰ ਉਹਨਾਂ ਨੇ 10,000 ਪੋਸਟਾਂ ਦਾ ਜ਼ਿਕਰ ਕੀਤਾ ਹੈ। ਕੀ ਕਿਹਾ ਭਗਵੰਤ ਮਾਨ ਸਾਹਿਬ ਨੇ ਉਹ ਮੈਂ ਤੁਹਾਨੂੰ ਅੱਗੇ ਜਾ ਕੇ ਸੁਣਵਾਊਂਗਾ। ਸਾਰੇ ਜਣੇ ਮੇਰੇ ਨੰਬਰ ਦੇ ਉੱਤੇ ਮੈਸੇਜ ਕਰ ਲਓ, ਇਹਨਾਂ ਪੋਸਟਾਂ ਬਾਰੇ ਕੋਈ ਵੀ ਅਪਡੇਟ ਆਊਗਾ ਸਭ ਤੋਂ ਪਹਿਲਾਂ ਤੁਹਾਨੂੰ ਮੇਰੇ ਨੰਬਰ ਦੇ ਉੱਤੇ ਜਾਣਕਾਰੀ ਮਿਲੂਗੀ। ਅਤੇ ਅਲੱਗ ਅਲੱਗ ਰੈਂਕ ਦੀਆਂ ਪੋਸਟਾਂ ਹੋਣਗੀਆਂ ਇਸ ਦੇ ਵਿੱਚ। ਕੋਂਸਟੇਬਲ ਲਈ ਜਿਵੇਂ +2 ਚਾਹੀਦੀ ਹੁੰਦੀ ਹੈ, ਠੀਕ ਹੈ, ਬਾਕੀ ਹੋਰ ਜੋ ਅਗਲੇ ਰੈਂਕ ਹੈ ਕੋਂਸਟੇਬਲ ਤੋਂ ਉੱਪਰਲੇ ਰੈਂਕ, ਉਹਨਾਂ ਲਈ ਗ੍ਰੈਜੂਏਸ਼ਨ, ਠੀਕ ਹੈ। ਜਦੋਂ ਵੀ ਨੋਟੀਫਿਕੇਸ਼ਨ ਆ ਜਾਣਗੇ ਸਾਰਾ ਕੁਝ ਮੈਂ ਤੁਹਾਨੂੰ ਸਾਰੀ ਡਿਟੇਲ ਹੈ ਜਿਹੜੀ ਉਹ ਦੱਸ ਦੂੰਗਾ। ਸਾਰੀ ਜਾਣਕਾਰੀ ਤੁਹਾਨੂੰ ਮੇਰੇ ਨੰਬਰ ਦੇ ਉੱਤੇ ਮਿਲੂਗੀ, ਠੀਕ ਹੈ। ਨੰਬਰ ਦੇ ਉੱਤੇ ਸਾਰੇ ਜਣਿਆਂ ਨੇ ਮੈਸੇਜ ਜ਼ਰੂਰ ਕਰ ਲੈਣਾ ਹੈ। ਅਤੇ ਇਹਨਾਂ ਪੇਪਰਾਂ ਦੀ ਤਿਆਰੀ ਵੀ ਮੈਂ ਇਸ ਚੈਨਲ ਦੇ ਉੱਤੇ ਤੁਹਾਨੂੰ ਕਰਵਾਊਂਗਾ, ਸੋ ਸਾਰੇ ਜਣੇ ਜ਼ਰੂਰ ਮੈਸੇਜ ਕਰਿਓ। ਅਤੇ ਨੰਬਰ ਮੇਰਾ ਸੇਵ ਤੁਸੀਂ ਆਪਣੇ ਫੋਨ ਦੇ ਵਿੱਚ ਕਰਨਾ ਹੈ, ਹਰਮਨਦੀਪ ਸਿੰਘ GK ਫੈਕਟਸ ਲਿਖ ਕੇ, ਠੀਕ ਹੈ। ਸਾਰੀ ਜਾਣਕਾਰੀ ਤੁਹਾਨੂੰ ਗਰੁੱਪਾਂ ਦੇ ਵਿੱਚ, ਮੈਂ ਜੋ ਗਰੁੱਪ ਬਣਾਏ ਆ ਉਸ ਦੇ ਵਿੱਚ ਐਡ ਕਰ ਲੂੰਗਾ, ਸਟੇਟਸ ਦੇ ਵਿੱਚ ਪਾ ਦੂੰਗਾ ਮੈਂ ਗਰੁੱਪ ਦਾ ਲਿੰਕ, ਉੱਥੋਂ ਸਾਰੇ ਜਣੇ ਜੁਆਇਨ ਹੋ ਜਿਓ। ਅੱਗੇ ਹੁਣ ਤੁਸੀਂ ਸੁਣੋਗੇ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ ਇਹਨਾਂ ਪੋਸਟਾਂ ਦੇ ਬਾਰੇ। ਬਹੁਤ ਛੇਤੀ ਇਹਨਾਂ ਦਾ ਨੋਟੀਫਿਕੇਸ਼ਨ ਵੀ ਆ ਜੂਗਾ। ਅਤੇ ਇੱਕ ਗੱਲ ਇੱਥੇ ਮੈਂ ਕਲੀਅਰ ਕਰ ਦੇਵਾਂ ਕਿ 10,000 ਜਿਹੜੀ ਪੋਸਟਾਂ ਇਹ ਆਉਣੀਆਂ ਏ, ਇਹ ਨਵੀਂ ਭਰਤੀ ਹੈ ਪੰਜਾਬ ਪੁਲਿਸ ਦੇ ਵਿੱਚ। ਮਤਲਬ ਜੋ ਭਰਤੀ ਆਮ ਤੌਰ ਦੇ ਉੱਤੇ ਹੁੰਦੀ ਹੈ, ਜਿਹੜੀਆਂ ਪੋਸਟਾਂ ਖਾਲੀ ਹੋ ਜਾਂਦੀਆਂ, ਜੋ ਮੁਲਾਜ਼ਮ ਰਿਟਾਇਰ ਹੋ ਜਾਂਦੇ ਆ, ਉਹਨਾਂ ਦੀ ਜਗ੍ਹਾ ਨਵੀਂ ਭਰਤੀ, ਮਤਲਬ ਨਵੀਆਂ ਪੋਸਟਾਂ ਫਿੱਲ ਕੀਤੀਆਂ ਜਾਂਦੀਆਂ। ਪਰ ਪੁਲਿਸ ਦੇ ਵਿੱਚ ਲਗਭਗ 80-82,000 ਟੋਟਲ ਮੁਲਾਜ਼ਮ ਹੈ ਕੁੱਲ, ਜੇ ਸਾਰੇ ਰੈਂਕ ਮਿਲਾ ਲਈਏ ਜਾਵੇ, ਮਿਲਾ ਲਏ ਜਾਣ। ਪਰ ਭਗਵੰਤ ਮਾਨ ਸਾਹਿਬ ਦਾ ਕਹਿਣਾ ਹੈ ਕਿ ਪੁਲਿਸ ਦੇ ਵਿੱਚ ਕਾਫੀ ਸਾਲਾਂ ਤੋਂ ਇਹ ਜਿਹੜੀ ਗਿਣਤੀ ਹੈ ਮੁਲਾਜ਼ਮਾਂ ਦੀ ਇੰਨੀ ਹੀ ਹੈ, ਪਰ ਹੁਣ ਹੋਰ ਪੁਲਿਸ ਦੇ ਵਿੱਚ 10,000 ਨਵੀਆਂ ਪੋਸਟਾਂ ਜਿਹੜੀਆਂ ਉਹ ਆਉਣਗੀਆਂ। ਅਤੇ ਪੁਲਿਸ ਨੂੰ ਹੋਰ ਮਜ਼ਬੂਤ ਕਰਨਾ ਹੈ ਉਹਨਾਂ ਦਾ ਮਕਸਦ, ਤਾਂ ਜਿਹੜੇ ਮੁਲਾਜ਼ਮ ਰਿਟਾਇਰ ਹੁੰਦੇ ਆ ਉਹਨਾਂ ਦੀ ਜਗ੍ਹਾ ਤਾਂ ਪੋਸਟਾਂ ਆਉਣਗੀਆਂ ਹੀ ਆਉਣਗੀਆਂ, 10,000 ਇਹ ਨਵੀਆਂ ਪੋਸਟਾਂ ਹੋਰ ਹੈ ਉਹਨਾਂ ਤੋਂ ਇਲਾਵਾ। ਤਾਂ ਇਸ ਲਈ 10,000 ਤੋਂ ਵੀ ਵੱਧ ਆਉਣ ਵਾਲੇ, ਜੇ ਆਪਾਂ ਮਹੀਨਿਆਂ ਦੀ ਗੱਲ ਕਰੀਏ ਜਾਂ ਸਾਲਾਂ ਦੀ ਗੱਲ ਕਰੀਏ, ਤਾਂ 10,000 ਤੋਂ ਵੀ ਪੰਜਾਬ ਪੁਲਿਸ ਦੇ ਵਿੱਚ ਵੱਧ ਪੋਸਟਾਂ ਆਉਣਗੀਆਂ। ਭਗਵੰਤ ਮਾਨ ਸਾਹਿਬ ਨੇ ਜੋ ਕਿਹਾ ਉਸ ਦੇ ਮੁਤਾਬਕ 10,000 ਨਵੀਆਂ, ਪਲੱਸ ਜੋ ਮੁਲਾਜ਼ਮ ਆ ਜਿਹੜੇ ਰਿਟਾਇਰ ਹੁੰਦੇ ਆ, ਜੋ ਖਾਲੀ ਹੁੰਦੀਆਂ ਪੋਸਟਾਂ ਉਹਨਾਂ ਦੀਆਂ ਜਗ੍ਹਾ, ਠੀਕ ਹੈ। ਸੋ 10,000 ਦੇ ਵਿੱਚ ਮੈਨੂੰ ਜਿੱਥੇ ਤੱਕ ਲੱਗਦਾ ਹੈ, ਤਾਂ ਇਸ ਦੇ ਵਿੱਚ ਟੈਕਨੀਕਲ ਪੋਸਟਾਂ ਵੀ ਆ ਸਕਦੀਆਂ, ਜਿਸ ਤਰ੍ਹਾਂ ਪਹਿਲਾਂ ਵੀ ਟੈਕਨੀਕਲ ਪੋਸਟਾਂ ਦੀ ਭਰਤੀ ਹੋਈ ਹੈ, 2021 ਦੇ ਵਿੱਚ ਨੋਟੀਫਿਕੇਸ਼ਨ ਆਇਆ ਸੀ, ਠੀਕ ਹੈ। ਸੋ ਟੈਕਨੀਕਲ ਪੋਸਟਾਂ ਵੀ ਮੈਨੂੰ ਲੱਗ ਰਿਹਾ ਕਿ ਇਸ ਵਾਰ ਫਿਰ ਆਉਣਗੀਆਂ। ਜਿਨ੍ਹਾਂ ਨੇ ਟੈਕਨੀਕਲ ਕੋਈ ਡਿਗਰੀ ਵਗੈਰਾ ਕੀਤੀ ਹੋਈ ਹੈ ਉਹਨਾਂ ਲਈ ਇਹ ਸੁਨਹਿਰੀ ਮੌਕਾ ਹੋਊਗਾ, ਠੀਕ ਹੈ। ਬਾਕੀ +2 ਵਾਲਿਆਂ ਲਈ ਵੀ ਪੋਸਟਾਂ ਹੋਣਗੀਆਂ, ਅਲੱਗ ਅਲੱਗ ਪੋਸਟਾਂ 'ਤੇ ਭਰਤੀ ਕੀਤੀ ਜਾਊਗੀ। ਭਗਵੰਤ ਮਾਨ ਸਾਹਿਬ ਨੇ ਕੀ ਕਿਹਾ ਹੁਣ ਤੁਸੀਂ ਸੁਣੋਗੇ, ਅਤੇ ਸਾਰੇ ਜਣੇ ਨੰਬਰ ਦੇ ਉੱਤੇ ਮੈਸੇਜ ਜ਼ਰੂਰ ਕਰਿਓ। 10,000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ 10,000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ। ਅੱਜ ਤੋਂ 25 ਸਾਲ ਪਹਿਲਾਂ 2000 ਸਨ 2000 'ਚ ਵੀ 80,000 ਸੀ ਪੁਲਿਸ, ਅੱਜ ਵੀ 80,000 ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਹੀ ਥਾਂ 'ਤੇ ਨੌਕਰੀਆਂ ਦੇਈ ਜਾਂਦੇ ਹਾਂ, ਵਧਾਉਂਦੇ ਨਹੀਂ ਹੈਗੇ, ਜਦਕਿ ਲੋੜ ਹੈ ਵਧਾਉਣ ਦੀ, ਜਨਸੰਖਿਆ ਵੱਧ ਗਈ, ਕ੍ਰਾਈਮ ਵੱਧ ਗਿਆ, ਪੁਲਿਸ ਨੂੰ ਅਪਡੇਟ ਕਰਨ ਦੀ। ਸੋ 10,000 ਨੌਕਰੀਆਂ ਵੀ ਪੰਜਾਬ ਪੁਲਿਸ ਦੇ ਵਿੱਚ, ਜਿਹਦਾ ਜਿਹੜਾ ਡਿਜ਼ਰਵ ਕਰਦਾ ਰੱਖੋ ਬਈ, ਨੌਕਰੀ ਦਿਓ ਪੰਜਾਬ 'ਚ। ਮੈਂ ਪੰਜਾਬ 'ਚੋਂ ਕੋਈ ਐਂ ਬਾਹਰ ਨਹੀਂ ਭੇਜਣਾ ਕੋਈ ਕਿ ਇੱਥੇ ਨੌਕਰੀ ਮਿਲੀ ਚਲੋ ਚੱਲੀਏ, ਕਿਉਂ ਨਹੀਂ ਮਿਲੀ, ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ ਨਾ, ਐਂ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ।
ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌ ਜੂਗਾ? ਸਾਰੇ ਮੁਲਕ ਦਾ ਢਿੱਡ ਭਰਦੇ ਆ ਜੀ। ਸੋ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਹੁੰਦਾ, ਪਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕਿ ਇੱਜ਼ਤ ਬਣਾ ਤੀ ਇੰਨੀ ਕੀ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਨਾ।